35 ਤੋਂ 40 ਦਿਨਾਂ ਦੇ ਵਿੱਚ ਇਹ ਬਰਡ 21-2200 ਗ੍ਰਾਮ ਦਾ ਹੋ ਜਾਂਦਾ। ਬੇਸਿਕਲੀ ਅੰਡੇ ਨੂੰ ਇੱਕ ਫੀਲ ਦਿੱਤੀ ਜਾਂਦੀ ਹੈ ਜਿਸ ਤਰ੍ਹਾਂ ਮੁਰਗੀ ਦੇ ਥੱਲੇ ਹੀ ਪੁਰਾਣੇ ਟਾਈਮ ਤੇ ਜਿਸ ਤਰ੍ਹਾਂ ਮੁਰਗੀ ਅੰਡੇ ਦੇ ਉੱਤੇ ਬਹਿ ਕੇ ਵਿੱਚੋਂ ਚੂਚਾ ਕੱਢਦੀ ਸੀ ਜੀ ਉਹੀ ਸੇਮ এনवायरमेंट ਉਹਨੂੰ ਮਸ਼ੀਨਾਂ ਦੇ ਵਿੱਚ ਦਿੱਤਾ ਜਾਂਦਾ ਹੈ। ਬਹੁਤ ਲੋਕੀ ਨੇ ਪ੍ਰਚਾਰ ਕਰਦੇ ਨੇ ਕਿ ਮੁਰਗਿਆਂ ਨੂੰ ਟੀਕੇ ਲਾ ਕੇ ਵੱਡਾ ਕੀਤਾ ਜਾਂਦਾ ਹੈ। ਇਹੋ ਜੀ ਕੋਈ ਗੱਲ ਨਹੀਂ, ਇਹੋ ਜੀ ਕੋਈ ਸਾਇੰਸ ਹੈ ਨਹੀਂ ਕਿ ਟੀਕਾ ਲਾ ਕੇ ਬਰਡ ਵੱਡਾ ਕੀਤਾ ਜਾਂਦਾ। ਆਖਿਰ ਕਿਹੜੀ ਬਰੀਡ ਹੈਗੀ ਹੈ? ਸੋ ਕਿਵੇਂ ਤੁਸੀਂ ਪ੍ਰੋਸੈਸ ਕੀ ਹੈਗਾ ਤੁਹਾਡਾ ਇੱਕ ਬੱਚੇ ਦੇ ਜਨਮ ਤੋਂ ਲੈ ਕੇ ਉਸ ਦੀ ਪ੍ਰੋਸੈਸਿੰਗ ਤੱਕ?